ਵੈਸੇ ਮੈਂ ਬੀਟੈਕ ਕੀਤੀ ਹੈਗੀ ਆ, ਅਤੇ ਉਸ ਤੋਂ ਬਾਅਦ ਇਹ ਸਾਡੀ ਜ਼ਮੀਨ ਸੀ, ਆਪਾਂ ਫਾਰਮਿੰਗ ਦਾ ਮੈਂ ਸੋਚਿਆ, ਅਤੇ ਫਾਰਮਿੰਗ ਕਰਦੇ ਕਰਦੇ ਫਿਰ ਵਿਚਾਰ ਬਣਿਆ ਕਿ ਕੁਛ ਸਾਈਡ ਇਨਕਮ ਦਾ ਸੋਚਿਆ ਜਾਏ, ਇਸ ਲਈ ਸਾਈਡ ਇਨਕਮ ਦੇ ਲਈ ਮੈਂ ਡੇਅਰੀ ਦਾ ਬਿਜ਼ਨਸ ਉਹ ਚੂਜ਼ ਕੀਤਾ ਸਰ। ਅਗਰ ਤੁਸੀਂ ਮਿਹਨਤ ਕਰਦੇ ਹੋ ਅਤੇ ਇਹ ਕੰਮ ਨੂੰ ਤੁਸੀਂ ਤਰੀਕੇ ਨਾਲ ਕਰਦੇ ਹੋ ਤਾਂ ਇਹ ਬਹੁਤ ਵਧੀਆ ਕੰਮ ਹੈਗਾ, ਇੱਥੇ ਵੀ ਇਨਕਮ ਸੋਰਸ ਵਧੀਆ ਅੱਛਾ ਬਣ ਸਕਦਾ। ਪਸ਼ੂ ਪਾਲਕ ਵਿਭਾਗ ਵੱਲੋਂ ਕਿਸਾਨਾਂ ਨੂੰ ਅਕਸਰ ਹੀ ਸਹਾਇਕ ਧੰਦਾ ਅਪਣਾਉਣ ਵਜੋਂ ਪ੍ਰੇਰਿਤ ਕੀਤਾ ਜਾਂਦਾ ਹੈ ਅਤੇ ਕੁਝ ਕਿਸਾਨ ਇਹਨਾਂ ਵਿਭਾਗਾਂ ਤੋਂ ਪ੍ਰਭਾਵਿਤ ਹੋ ਕੇ ਸਹਾਇਕ ਧੰਦੇ ਨੂੰ ਅਪਣਾਉਂਦੇ ਨੇ ਅਤੇ ਆਪਣਾ ਆਮਦਨ ਦੇ ਵਿੱਚ ਵਾਧਾ ਕਰਦੇ ਨੇ। ਸਰ ਨਾਲ ਇਸ ਵਕਤ ਭੋਏ ਦੇ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਨਾਬ, ਤੁਸੀਂ ਪਸ਼ੂ ਪਾਲਕ ਦਾ ਜਿਹੜਾ ਧੰਦਾ ਅਪਣਾਇਆ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਤੁਹਾਡੇ? ਸਰ ਇੱਦਾਂ ਵਿਚਾਰ ਆਇਆ, ਪਹਿਲੇ ਤਾਂ ਮੈਂ ਸਟੱਡੀ ਕਰਦਾ ਸੀ, ਵੈਸੇ ਮੈਂ ਬੀਟੈਕ ਕੀਤੀ ਹੈਗੀ ਆ, ਅਤੇ ਉਸ ਤੋਂ ਬਾਅਦ ਇਹ ਸਾਡੀ ਜ਼ਮੀਨ ਸੀ, ਆਪਾਂ ਫਾਰਮਿੰਗ ਦਾ ਮੈਂ ਸੋਚਿਆ, ਅਤੇ ਫਾਰਮਿੰਗ ਕਰਦੇ ਕਰਦੇ ਫਿਰ ਵਿਚਾਰ ਬਣਿਆ ਕਿ ਕੁਛ ਸਾਈਡ ਇਨਕਮ ਦਾ ਸੋਚਿਆ ਜਾਏ, ਇਸ ਲਈ ਸਾਈਡ ਇਨਕਮ ਦੇ ਲਈ ਮੈਂ ਡੇਅਰੀ ਦਾ ਬਿਜ਼ਨਸ ਉਹ ਚੂਜ਼ ਕੀਤਾ ਸਰ। ਸ਼ੁਰੂਆਤ ਕਿੰਨੇ ਪਸ਼ੂਆਂ ਤੋਂ ਕੀਤੀ ਸਰ? ਸ਼ੁਰੂਆਤ ਆਪਾਂ 1 ਤੋਂ 2 ਪਸ਼ੂਆਂ ਤੋਂ ਕੀਤੀ ਸੀ। ਅਤੇ ਕੀ ਲਾਭ ਮਿਲਿਆ ਉਸ ਤੋਂ ਬਾਅਦ? ਜਿੱਦਾਂ ਉਸ ਤੋਂ ਬਾਅਦ ਲਾਭ ਮਿਲਿਆ ਅਤੇ ਮੈਂ ਸੋਚਿਆ ਕਿ ਇਹਨੂੰ ਐਜ਼ ਏ ਬਿਜ਼ਨਸ ਦੇ ਤੌਰ 'ਤੇ ਵਧਾਇਆ ਜਾਏ, ਅਤੇ ਇਸ ਕਾਰਨ ਮੈਂ ਕੰਮ ਵਧਾਇਆ। ਅਤੇ ਕਿਹੜੀ ਕਿਹੜੀਆਂ ਨਸਲਾਂ ਦੀ ਜਿਹੜੀ ਗਊਆਂ ਤੁਹਾਡੇ ਕੋਲ ਹੈਗੀਆਂ, ਥੋੜ੍ਹਾ ਇਸ ਬਾਰੇ? ਮੇਰੇ ਕੋਲ ਜ਼ਿਆਦਾਤਰ HF ਗਾਵਾਂ ਹੈਗੀਆਂ। ਹਾਂਜੀ ਸਰ, ਅਤੇ 1-2 ਜਰਸੀ ਵੀ ਹੈਗੀ ਹੈ ਜਿਵੇਂ ਉਹ, ਅਤੇ ਬਾਕੀ HF ਗਾਵਾਂ ਮੇਰੇ ਕੋਲ ਜ਼ਿਆਦਾ ਰੱਖੀਆਂ ਹੈਗੀਆਂ ਸਰ। ਅਤੇ ਇਸ ਦੇ ਵਿੱਚ ਇਸਦੀ ਦੇਖਭਾਲ ਵਾਸਤੇ ਕਿਸੇ ਵਿਅਕਤੀ ਨੂੰ ਰੱਖਿਆ ਗਿਆ ਜਾਂ ਖੁਦ ਆਪ ਹੀ ਸਭ ਕੁਝ ਕਰਦੇ? ਸਰ ਇੱਕ ਵਿਅਕਤੀ ਹੈਗਾ ਸਰ ਨਾਲ, ਮੇਰੇ ਹੈਲਪਰ ਹੈਗਾ, ਉਹ ਮੁੰਡਾ ਕਰਦਾ ਨਾਲ। ਜਦੋਂ ਸਹਾਇਕ ਧੰਦਾ ਅਪਣਾਇਆ, ਪਰਿਵਾਰ ਦਾ ਕੀ ਕਹਿਣਾ ਸੀ? ਕਿਉਂਕਿ ਅੱਜ ਕੱਲ੍ਹ ਅਸੀਂ ਦੇਖਿਆ ਨੌਜਵਾਨ ਹੈ ਜਿਹੜਾ ਉਹ ਵਪਾਰ ਵੱਲ ਨੂੰ ਜ਼ਿਆਦਾ ਧਿਆਨ ਦਿੰਦਾ ਵੀ ਜਾਂ ਵਿਦੇਸ਼ਾਂ ਵੱਲ ਨੂੰ ਜ਼ਿਆਦਾ ਧਿਆਨ ਦਿੰਦਾ। ਤੁਹਾਡੇ ਪਰਿਵਾਰ ਦਾ ਕਿਵੇਂ ਦਾ ਸਹਿਯੋਗ ਸੀ? ਸਰ ਮੇਰੇ ਪਰਿਵਾਰ 'ਚ ਫਾਦਰ ਅਤੇ ਮੇਰੇ ਛੋਟੀ ਉਮਰ 'ਚ ਐਕਸਪਾਇਰ ਹੋ ਗਏ ਸੀ, ਅਤੇ ਮੈਂ ਅਤੇ ਮੇਰੇ ਮਾਤਾ ਸ਼੍ਰੀ ਸੀ, ਅਤੇ ਉਹਨਾਂ ਦਾ ਵੀ ਪੂਰਾ ਸਾਥ ਮਿਲਿਆ, ਉਹ ਵੀ ਪੂਰੇ ਇੰਟਰਸਟ ਲੈਂਦੇ ਹੈਗੇ ਵਿੱਚ, ਉਹ ਵੀ ਆਉਂਦੇ ਹੈਗੇ। ਅਸੀਂ ਇੱਕ ਚੀਜ਼ ਹੋਰ ਦੇਖੀ ਵੀ ਜਦੋਂ ਦੇਖਿਆ ਕਿ ਕਿਸਾਨ ਜਦੋਂ ਵੀ ਕੋਈ ਧੰਦਾ ਅਪਣਾਉਂਦਾ, ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਉਹ ਆਉਂਦੀ ਹੈ ਮੰਡੀਕਰਨ ਦੀ। ਹਾਂਜੀ, ਦੁੱਧ ਬੇਸ਼ੱਕ ਦੁੱਧ ਦੀ ਮੰਗ ਵੱਧ ਰਹਿੰਦੀ ਹੈ, ਪਰ ਇਸ ਨੂੰ ਦੁੱਧ ਨੂੰ ਕਿਵੇਂ ਤੁਸੀਂ ਵੇਚਣ ਜਾਂਦੇ ਹੋ ਜਾਂ ਕਿਵੇਂ ਤੁਸੀਂ ਵੇਚਦੇ ਹੋ ਇਸ ਨੂੰ? ਸਰ ਇੱਦਾਂ ਹੈ ਕਿ ਕੁਛ ਦੁੱਧ ਆਪਾਂ ਦੁਕਾਨਾਂ 'ਤੇ ਸਪਲਾਈ ਕਰਦੇ ਹਾਂ, ਕੁਛ ਸਾਡਾ ਘਰ ਤੋਂ ਹੀ ਆਪਣੇ ਲੱਗ ਗਿਆ ਕਿ ਸਾਡਾ ਪਿੰਡ ਕਾਫੀ ਵੱਡਾ ਹੈਗਾ, ਅਤੇ ਉਹ ਘਰਾਂ ਦੇ ਵਿੱਚ ਹੀ ਸਾਡੀ ਸਪਲਾਈ ਹੋ ਜਾਂਦੀ ਆ। ਅਤੇ ਕਿੰਨਾ ਕਰ ਇਨਕਮ ਜਿਹੜਾ ਇਸ ਸਾਰੇ ਧੰਦੇ ਤੋਂ ਹੋ ਜਾਂਦਾ? ਇਸ ਧੰਦੇ ਵਿੱਚ ਖਰਚਾ ਵੀ ਹੈਗਾ, ਇਨਕਮ ਵੀ ਹੈਗਾ। ਇਸ ਟਾਈਮ ਆਪਣਾ 70-80 ਲੀਟਰ ਦੁੱਧ ਲੱਗਿਆ ਹੈਗਾ, ਅਤੇ ਉਸ ਤੋਂ ਸਾਡੇ ਆਪਣੇ 50-60 ਹਜ਼ਾਰ ਰੁਪਏ ਦੀ ਇਨਕਮ ਹੋ ਜਾਂਦੀ ਹੈ ਜੀ। ਸਰਕਾਰਾਂ ਇਹ ਵੀ ਕਹਿੰਦੀਆਂ ਕਿ ਆਪਾਂ ਜਿਹੜੇ ਕਿਸਾਨ ਇੱਛੁਕ ਨੇ ਸਹਾਇਕ ਧੰਦੇ ਕਰਨ ਦੇ, ਉਹਨਾਂ ਨੂੰ ਸਬਸਿਡੀਆਂ ਵੀ ਦਿੱਤੀਆਂ ਜਾਂਦੀਆਂ, ਕਿ ਇਸ ਧੰਦੇ ਵਿੱਚ ਵੀ ਸਬਸਿਡੀ ਹੈ? ਹਾਂਜੀ ਹਾਂਜੀ ਸਰ, 25% ਸਬਸਿਡੀ ਮੈਨੂੰ ਵੀ ਮਿਲੀ ਹੈਗੀ ਆ। ਹਾਂਜੀ ਸਰ। ਕਿੰਨਾ ਲੋਨ ਤੁਸੀਂ ਅਪਲਾਈ ਕੀਤਾ? ਮੈਂ ਸਰ 3 ਲੱਖ ਦਾ ਕੀਤਾ ਸੀ। ਕਿੰਨੇ ਪਰਸੈਂਟ? ਇਹ ਆਪਣੇ ਇਸ 'ਤੇ ਹੁੰਦਾ ਕਿ 8-9% ਹੁੰਦਾ, ਅਤੇ ਫਿਰ 25% ਸਾਨੂੰ ਸਬਸਿਡੀ ਮਿਲ ਜਾਂਦੀ। ਕਈ ਨੌਜਵਾਨ ਅੱਜ ਵੀ
ਵਿਦੇਸ਼ਾਂ ਨੂੰ ਰੁੱਖ ਕਰਦੇ ਆ, ਦੂਰੀ ਬਣਾਉਂਦੇ ਆ, ਕਹਿੰਦੇ ਵੀ ਜਿਹੜੇ ਖੇਤੀ ਆ ਉਹ ਲਾਹੇਵੰਦ ਧੰਦਾ ਨਹੀਂ ਰਿਹਾ ਗਿਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਨਹੀਂ, ਅਗਰ ਤੁਸੀਂ ਮਿਹਨਤ ਕਰਦੇ ਹੋ ਅਤੇ ਇਹ ਕੰਮ ਨੂੰ ਤੁਸੀਂ ਤਰੀਕੇ ਨਾਲ ਕਰਦੇ ਹੋ ਤਾਂ ਇਹ ਬਹੁਤ ਵਧੀਆ ਕੰਮ ਹੈਗਾ, ਇੱਥੇ ਵੀ ਇਨਕਮ ਸੋਰਸ ਵਧੀਆ ਅੱਛਾ ਬਣ ਸਕਦਾ। ਇਹ ਸਨ ਸਾਡੇ ਨਾਲ ਪੁੱਛਦੇ ਅਗਾਹ ਵਧੂ ਕਿਸਾਨ ਜਿਸਨੇ ਬੀਟੈਕ ਕੀਤੀ ਹੈ ਲੇਕਿਨ ਖੇਤੀ ਨੂੰ ਉਸਨੇ ਆਪਣਾ ਜਿਹੜਾ ਸਹਾਇਕ ਧੰਦੇ ਵਜੋਂ ਅਪਣਾਇਆ, ਅਤੇ ਇਸ ਖੇਤੀ ਦੇ ਧੰਦੇ ਤੋਂ ਇਲਾਵਾ ਜਦੋਂ ਉਹਨਾਂ ਨੇ ਪਸ਼ੂ ਪਾਲਣ ਦਾ ਕੰਮ ਸ਼ੁਰੂ ਕੀਤਾ ਤਾਂ ਇਸ ਤੋਂ ਵੀ ਜਿਹੜੀ ਇੱਕ ਅਲੱਗ ਇਨਕਮ ਉਹਨਾਂ ਨੇ ਪ੍ਰਾਪਤ ਕੀਤੀ ਹੈ। ਪਠਾਨਕੋਟ ਤੋਂ ਜਤਿਨ ਸ਼ਰਮਾ, ਨਿਊਜ਼ 18 ਪੰਜਾਬ।